ਉਹ ਯਾਦ ਰੱਖੋ, ਜਿੰਨੇ ਸੁਧਰਨਾ ਹੈ ਘਰੇ ਰਹਿ ਕੇ ਵੀ ਸੁਧਰ ਜਾਣਾ, ਜਿੰਨੇ ਵਿਗੜਨਾ ਉਹਨੇ ਗੁਰਦੁਆਰੇ ਆ ਕੇ ਵੀ ਭੁੱਕੀ ਖਾਣ ਲੱਗ ਜਾਣਾ। ਗੁਰਦੁਆਰੇ ਆ ਕੇ ਵੀ ਟਰੱਕਾਂ ਵਾਲਿਆਂ ਨੂੰ ਜੇ ਗੇਟ ਅੱਗੇ ਲੱਭਦਾ ਫਿਰੂ ਵੀ ਕੋਈ ਟਰੱਕ ਵਾਲਾ ਹੀ ਮੈਨੂੰ ਨਸ਼ਾ ਹੀ ਦੇ ਜੇ ਮਾੜਾ ਮੋਟਾ। ਆ ਸਾਡੇ ਤੇ ਮਾੜਾ ਮੋਟਾ ਕਾਬੂ ਹੈ, ਇਹਨਾਂ ਨੂੰ ਪਤਾ ਹੈ। ਨਹੀਂ ਤੇ ਗੁਰਦੁਆਰਿਆਂ ਦੇ ਵਿੱਚ ਭੁੱਕੀਆਂ ਪੱਕੀਆਂ ਤੇ ਆਮ ਹੀ ਲੈਂਟਰ ਪਾਉਣਾ, ਲਓ ਆਓ ਪਹਿਲਾਂ ਪ੍ਰਸ਼ਾਦ ਖਵਾਈਏ। ਹੈਗੀ ਕਿ ਗੱਲ ਨਹੀਂ ਏਦਾਂ? ਲੈਂਟਰ ਇਹਦੇ ਬੂਰਾ ਜਿਹਾ ਚੱਕੀ ਫਿਰਨ ਸਾਡੇ ਇੱਥੇ ਕਈ ਸਾਲ ਪਹਿਲਾਂ। ਮੈਨੂੰ ਕਹਿੰਦੇ, ਮੈਂ ਇਹ ਗੱਲ ਕਿਤੋਂ ਪੜ੍ਹੀ ਸੀ ਵੀ ਇਹ ਨਾ ਪੜ੍ਹੀ ਹੋਈ ਗੱਲ, ਕਹਿੰਦੇ ਇਹ ਬੰਦੇ ਦੇ ਦਿਮਾਗ 'ਚ ਹੀ ਹੁੰਦਾ ਹੈ। ਸਾਡੇ ਇੱਥੇ ਲੈਂਟਰ ਪੈਂਦਾ ਸੀ ਪਿਛਲੇ ਪਾਸੇ, ਮੈਂ ਉਹਨੂੰ ਜਾਣ ਕੇ ਨਾ ਬੂਰਾ ਜਿਹਾ ਹੀ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਨਾ ਕੇਰਲਾ ਵਾਲੇ ਪਾਸੇ ਇੱਕ ਜੜੀ ਬੂਟੀ ਹੁੰਦੀ ਹੈ, ਕਿਹੜੀ ਭੁੱਕੀ ਚੀਜ਼ ਤੇ ਇਹ ਹੈ। ਮੈਨੂੰ ਕਹਿੰਦਾ ਅੱਛਾ, ਮੈਂ ਕਿਹਾ ਹਾਂ। ਉਹ ਭਾਈ ਸੱਚੀ ਏਦਾਂ ਹੋਇਆ, ਇਹ ਮੈਂ ਪੜ੍ਹੀ ਸੀ ਗੱਲ ਵੀ ਬ੍ਰੇਨ ਨੂੰ ਮੈਸੇਜ ਮਿਲ ਜਾਏ। ਉਹ ਕੀ ਕੀਤਾ, ਉਹ ਐ ਨਾ ਹੱਥ ਨਾਲ ਫੜ ਕੇ ਇੱਕ ਚੁੰਡੀ ਇਹਨੂੰ, ਇੱਕ ਚੁੰਡੀ ਉਹੀ। ਮੈਂ ਕਿਹਾ ਇਹ ਤਾਂ ਬੰਦਾ ਐ ਹੋ ਜਾਂਦਾ। ਉਹ ਖਾ ਕੇ ਨਾ ਸਾਰਾ ਦਿਨ ਬੱਠਲ, ਕਹਿੰਦੇ ਘੰਟਾ, ਜਦੋਂ ਦੁਪਹਿਰੇ ਕਹਿੰਦੇ ਚਾਹ ਤੇ ਪੀ ਲਓ, ਚਾਹ ਨਹੀਂ ਪੀਣੀ ਅੱਜ ਤੇ ਜੋਸ਼ ਹੀ ਬਹੁਤ ਆਇਆ ਪਿਆ। ਆ ਪੀ ਦਿਮਾਗ 'ਚ ਹੀ ਭਰੀ ਫਿਰਨ ਵੀ ਪਤਾ ਨਹੀਂ ਕੀ ਖਾ ਲਿਆ ਅੱਜ ਵੀ। ਕਹਿੰਦੇ ਇਹ ਜੀ ਚੀਜ਼ ਤੇ ਕਦੇ ਦੇਖੀ ਨਹੀਂ, ਹੈਗਾ ਬੂਰਾ ਹੀ ਸੀ। ਸੋਚ ਲਿਆ ਬਸ ਵੀ ਖਾ ਲਈ ਅੱਜ ਤੇ ਉਹੀ ਲੋਰ ਚੜ ਜਾਂਦਾ। ਤੁਸੀਂ ਬੰਦਿਆਂ ਨੂੰ ਨਾ ਉਹੀ, ਤੁਸੀਂ ਆ ਜਿਹੜਾ ਬੋਰਨਵੀਟਾ ਜਿਹਾ ਹੀ ਪਾਇਆ ਹੋਇਆ ਹੋਵੇ ਵਿੱਚ, ਮਾੜਾ ਮੋਟਾ ਜਿਹਾ ਗੋਲ ਮੋਲ ਜਿਹਾ ਕਰਕੇ ਬਣਾ ਬਣੂ ਕੇ ਕਹਿ ਦੋ ਵੀ ਫੀਮ ਦੀ ਡਲੀ ਇਹ ਤੇ ਰਾਜਸਥਾਨ ਤੋਂ ਆਈ ਹੈ, ਦੇ ਦਿਓ। ਐ ਕਹਿ ਦਿਓ ਨਾਲ ਵੀ ਇਹ ਤਾਂ ਯਾਰ ਸਰੂਰ ਚਾੜਦੀ ਹੈ ਕੋਈ। ਬਸ ਤੁਸੀਂ ਗਲੀ ਏਡੀ ਸਾਰੀ ਵੱਟ ਕੇ ਬੰਦੇ ਨੂੰ ਫੜਾ ਦਿਓ, ਉਹਨੇ ਸਾਰਾ ਦਿਨ ਹੀ ਇਸ ਲੋਰ ਦੀ ਲੱਜ ਤੇ ਖੱਜ ਤੇ ਕਾਟੋ ਫੁੱਲਾਂ ਤੇ ਐ ਐਂ ਕਰਦਾ ਤੁਰਿਆ ਫਿਰ। ਉਹਦੇ ਦਿਮਾਗ ਅਸਲ 'ਚ ਨਾ ਨਸ਼ਾ ਉਹਦੇ ਬ੍ਰੇਨ ਨੇ ਪੈਦਾ ਕਰਤਾ, ਉਹਦੇ ਦਿਮਾਗ 'ਚ ਨਸ਼ਾ ਪੈਦਾ ਹੋ ਗਿਆ। ਉਹਦੇ ਬ੍ਰੇਨ ਨੂੰ ਇੱਕ ਮੈਸੇਜ ਮਿਲਿਆ ਵੀ ਅੱਜ ਤੈਂ ਆਹ ਖਾਦਾ ਹੈ। ਉਹਦੇ ਅੰਦਰ ਇੱਕ ਲਿਕੁਇਡ ਪੈਦਾ ਉਹਦੇ ਬ੍ਰੇਨ ਨੇ ਕਰਤਾ, ਬ੍ਰੇਨ ਨੇ ਉਹਨੂੰ ਨਸ਼ੇ 'ਚ ਕਰਤਾ। ਉਹ ਥੱਕਿਆ ਹੀ ਨਹੀਂ, ਸਾਰਾ ਥੱਕਿਆ ਹੀ ਨਹੀਂ। ਐ ਕਿਵੇਂ ਹੋ ਜਾਂਦਾ? ਹੁੰਦਾ ਹੈ ਪਤਾ ਕਿਵੇਂ? ਤੁਹਾਨੂੰ ਮੈਂ ਕਹਿ ਦਿਆਂ ਵੀ ਅਮਰੀਕਾ ਦਾ ਵੀਜ਼ਾ ਲੱਗ ਜਾਣਾ, ਅਮਰੀਕਾ ਦਾ ਵੱਟ ਤੇ ਪਿਆ ਤੇਰਾ ਵੀਜ਼ਾ, ਤੈਂ ਸਾਰਾ ਦਿਨ ਸਿਰ ਤੋਂ ਬੱਠਲ ਨਹੀਂ ਲਾਉਣਾ, 12 ਘੰਟੇ ਕੰਮ ਕਰਨਾ। ਤੂੰ 12 ਛੱਡ, ਤੂੰ 24 ਵੀ ਕਰੇਗਾ ਜੇ ਲਾਲਚ ਮਿਲ ਜਾਏ, ਮੈਸੇਜ ਮਿਲ ਜਾਏ, ਮਾਈਂਡ ਗਰੰਟੀ ਮਿਲ ਜਾਏ। ਸਭ ਕੁਝ ਕਰ ਜਾਂਦਾ ਬੰਦਾ ਜੇ ਕਰਨ ਤੇ ਆ ਗਿਆ। ਇਹ ਨਾ ਇੱਕ ਮੈਸੇਜ ਹੈ ਮਾਈਂਡ ਨੂੰ ਜਦੋਂ ਮਿਲ ਗਿਆ। ਤੇ ਜਦੋਂ ਤੁਸੀਂ ਸੋਚ ਰਹੇ ਹੋ ਨਾ ਵੀ ਮੈਂ ਕਹਿਵਾ ਯਾਰ ਗੱਲ ਹੀ ਕੋਈ ਨਹੀਂ, ਇੱਕ ਬੰਦਾ ਫੀਮ ਖਾ ਕੇ ਕਹਿੰਦਾ ਮੈਂ ਕਾਇਮ ਆ, ਇੱਕ ਫੀਮ ਖਾਣ ਤੋਂ ਬਿਨਾਂ ਹੀ ਆਪਣੇ ਮਾਈਂਡ ਨੂੰ ਮੈਸੇਜ ਦੇ ਲੈਂਦਾ ਮੈਂ ਕਾਇਮ ਆ। ਓਏ ਨਾਲੇ ਇੱਕ ਗੱਲ ਹੋਰ ਯਾਦ ਰੱਖਿਓ, ਤੁਸੀਂ ਭੁੱਕੀ ਦਾ ਚਮਚਾ ਖਾ ਲਓ, ਇਹਨੇ ਅਗਲੇ ਦਿਨ 1.5 ਮੰਗਣਾ ਹੈ। ਜਦੋਂ 1.5 ਕਰੀ ਗਏ ਫਿਰ ਇਹਨੂੰ ਆਦਤ ਪੈ ਜਾਣੀ, ਇਹਨੇ ਮਹੀਨੇ ਨੂੰ ਕਹਿਣਾ ਇਹਨੂੰ 2 ਕਰ ਹੁਣ। ਜਦੋਂ 2 6 ਮਹੀਨਿਆਂ ਬਾਅਦ ਇਹਨੇ ਕਹਿਣਾ ਅੱਧਾ ਹੋਰ ਵਧਾ। ਇਹ ਤੇ ਸਰੀਰ ਆ ਹੀ ਉੱਥੇ ਜਾਂਦਾ। ਇੱਕ ਭੁੱਕੀ ਖਾ ਕੇ ਕਹਿੰਦਾ ਹੁਣ ਕਾਟੋ ਫੁੱਲਾਂ ਤੇ ਹੈ, ਇੱਕ ਬਿਨਾ ਖਾਣ ਤੋਂ ਹੀ ਕਹੀ ਜਾਂਦਾ ਮੇਰੀ ਕਾਟੋ ਤੇ ਸਦਾ ਹੀ ਫੁੱਲਾਂ ਤੇ ਹੈ। ਤੇ ਮੈਸੇਜ ਆਪਣੇ ਆਪ ਨੂੰ ਵੀ ਕਾਇਮ ਆ। ਇੱਕ ਖਾ ਕੇ ਕਹਿੰਦਾ ਕਾਇਮ ਆ, ਇੱਕ ਐਂ ਕਹਿੰਦਾ ਕਾਇਮ ਆ, ਇੱਕ ਬਿਨਾ ਖਾਣ ਤੋਂ ਕਹਿੰਦਾ ਕਾਇਮ ਆ। ਕਿਹੜੀ ਗੱਲ? ਚੜ੍ਹਦੀ ਕਲਾ। ਬਸ ਕਹਿ ਸਕਦਾ, ਕਰ ਸਕਦਾ, ਪਰ ਸੋਚ ਲਿਆ ਅਸੀਂ ਵੀ ਨਸ਼ੇ ਦੇ ਵਿੱਚ ਹੈ, ਇਹਦੇ ਵਿੱਚ ਹੈ ਤਾਂ ਮੈਂ ਕਾਇਮ ਆ। ਅਗਲਾ ਕਹਿੰਦਾ ਮੈਂ ਬਾਹਲਾ ਕਾਇਮ ਆ ਕਿਉਂਕਿ ਅੱਜ ਮੈਂ ਖਾਧੀ ਹੋਈ ਸੀ। ਅੱਜ ਕਿਉਂ ਕਾਇਮ ਨਹੀਂ? ਅੱਜ ਮੈਂ ਖਾਧੀ ਨਹੀਂ। ਦਿਮਾਗ 'ਚ ਬੈਠੀ ਹੈ ਚੀਜ਼, ਛੱਡ ਦੇ, ਕੱਢ ਕੇ ਵੇਖ ਦਿਮਾਗ 'ਚ। ਬਿਨਾਂ ਨਸ਼ਿਆਂ ਤੋਂ ਵੀ
ਉਹ ਬਿਨ ਪੀਤੀ ਤੋਂ ਖੀਵੇ। ਬਿਨ ਪੀਤੀ ਤੋਂ ਖੀਵੇ, ਉਹ ਤੇ ਜਿਨ੍ਹਾਂ ਨਿਉ ਗੁਰਾਂ ਨਾਲ ਲਾਇਆ। ਕਹਿੰਦੇ ਜਿਹੜੇ ਗਿਆਨ ਵਾਲੇ ਬਣ ਗਏ ਨਾ, ਗਿਆਨ ਨਾਲ ਜੁੜ ਗਏ ਜਿਹੜੇ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ, ਬੋਲਿਓ ਜੀ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ, ਉਹ ਬਿਨ ਪੀਤੀ ਤੋਂ ਖੀਵੇ, ਬਿਨ ਪੀਤੀ ਤੋਂ ਖੀਵੇ, ਜਿਨ੍ਹਾਂ ਨੇ ਹੋ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਬਿਨ ਪੀਤੀ ਤੋਂ ਖੀਵੇ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਉਹ ਬਿਨ ਪੀਤੀ ਤੋਂ ਖੀਵੇ, ਜਿਨ੍ਹਾਂ ਨੇ ਹੋ ਗੁਰਾਂ ਨਾਲ, ਪੜੋ ਜੀ ਪੜੋ। ਗੁਰੂ ਨਾਨਕ ਦੇ ਘਰ, ਮੇਰੇ ਬਾਬੇ ਦੇ ਘਰ, ਗੁਰੂ ਨਾਨਕ ਦੇ ਘਰ ਅੰਮ੍ਰਿਤ ਵਰਸੇ, ਬਾਬੇ ਦੇ ਘਰ ਅੰਮ੍ਰਿਤ ਵਰਸੇ, ਨਾਨਕ ਦੇ ਘਰ ਅੰਮ੍ਰਿਤ ਵਰਸੇ, ਬਾਬੇ ਦੇ ਘਰ ਅੰਮ੍ਰਿਤ ਵਰਸੇ। ਕੋਈ ਬਿਰਲਾ ਗੁਰਮੁਖ ਪੀਵੇ, ਬਿਰਲਾ ਬਿਰਲਾ ਗੁਰਮੁਖ ਪੀਵੇ, ਨਾਨਕ ਦੇ ਘਰ, ਨਾਨਕ ਦੇ ਘਰ ਅੰਮ੍ਰਿਤ ਵਰਸੇ, ਬਿਰਲਾ ਗੁਰਮੁਖ ਪੀਵੇ, ਨਾਨਕ ਦੇ ਘਰ ਅੰਮ੍ਰਿਤ ਵਰਸੇ, ਨਾਨਕ ਦੇ ਘਰ ਅੰਮ੍ਰਿਤ ਵਰਸੇ। ਕੋਈ ਬਿਰਲਾ ਗੁਰਮੁਖ ਪੀਵੇ, ਮੇਰੇ ਬਾਬੇ ਦੇ ਘਰ ਅੰਮ੍ਰਿਤ ਵਰਸੇ, ਬਾਬੇ ਦੇ ਘਰ ਅੰਮ੍ਰਿਤ ਵਰਸੇ। ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਉਹ ਬਿਨ ਪੀਤੀ ਤੋਂ, ਬਿਨ ਪੀਤੀ ਤੋਂ ਖੀਵੇ, ਬਿਨ ਪੀਤੀ ਤੋਂ, ਬਿਨ ਪੀਤੀ ਤੋਂ ਖੀਵੇ, ਨੇ ਹੋ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਬਿਨ ਪੀਤੀ ਤੋਂ ਖੀਵੇ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਬਿਨ ਪੀਤੀ ਤੋਂ ਖੀਵੇ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ, ਜਿਨ੍ਹਾਂ ਨੇ ਹੋ ਗੁਰਾਂ ਨਾਲ ਲਾਇਆ। ਹੁਣ ਮਰਜ਼ੀ ਸਾਡੀ ਹੈ। ਕਈਆਂ ਨੇ ਬੀੜੀਆਂ ਨਾਲ ਐਸਾ ਮੋਹ ਪਾ ਲਿਆ, ਸਿਗਰਟ ਤੋਂ ਬਿਨਾ ਕਈਆਂ ਨੂੰ ਅੱਖ ਹੀ ਨਹੀਂ ਖੁੱਲਦੀ, ਬੀੜੀ ਬਿਨਾ ਅੱਖ ਹੀ ਨਹੀਂ ਖੋਲ ਸਕਦੇ, ਜਰਦੇ ਬਿਨਾ ਜਾਨ ਨਿਕਲਦੀ ਹੈ। ਕਿਸੇ ਨੇ ਕਿਸੇ ਚਿੱਟੇ ਵਾਲੀ ਬਿਮਾਰੀ ਤੇ ਜ਼ਿਆਦਾ ਹੀ ਪੈ ਗਈ, ਸਾਡੇ ਰੋਗ ਲਾ ਲਏ। ਇਦਾਂ ਹੀ ਸ਼ਰਾਬਾਂ ਤੇ ਕਈ ਕਿਸੇ ਨਸ਼ੇ ਤੋਂ ਬਿਨਾਂ ਹੀ ਆਪਣੇ ਆਪ ਨੂੰ ਮੈਸੇਜ ਦੇ ਲੈਂਦੇ, ਇੱਕ ਚਮਚਾ ਖਾ ਕੇ ਮੈਸੇਜ ਦਿੰਦੇ ਆ ਹੁਣ ਨਜ਼ਾਰਾ ਹੈ, ਇੱਕ ਬਿਨਾਂ ਚਮਚੇ ਲਾਣ ਤੋਂ ਹੀ ਕਹਿੰਦੇ ਆ ਨਜ਼ਾਰਾ ਹੈ। ਆ ਬਸ ਆਹ ਕੰਮ ਠੀਕ ਹੈ, ਇਹ ਸਿੱਖ ਵੀਰਾ ਕਾਇਮ ਹੋ ਸਕਦਾ ਹੈ। ਡਿੱਗਿਆ ਪਿਆ ਬੰਦਾ ਹੋਵੇ, ਬੁਰਾ ਹਾਲ ਹੈ, ਕਿਸੇ ਨੇ ਆ ਕੇ ਦੱਸਤਾ ਕੰਨ 'ਚ, ਪੇਕਿਆਂ ਤੋਂ ਸੁਨੇਹਾ ਆਇਆ ਮੁੰਡਾ ਹੋ ਗਿਆ, ਮੁੰਡਾ ਐ ਅੱਛਾ, ਵਾਹ ਬਈ ਵਾਹ, ਲੈ ਛਾਲ ਮਾਰੀ, ਉਹ ਗਿਆ, ਭੱਜਿਆ ਹੀ ਜਾਂਦਾ, ਦੌੜਿਆ ਜਾਂਦਾ, ਲਿਆਈਏ ਡੱਬੇ ਖਰੀਦ ਕੇ। ਹੁਣ ਨਹੀਂ ਸਿਰ ਦੁਖਦਾ ਤੇਰਾ, ਹੁਣ ਨਹੀਂ ਤੋਟ ਲੱਗਦੀ ਤੇਰੀ, ਹੁਣ ਕੀ ਹੋ ਗਿਆ? ਇਹ ਮੈਸੇਜ ਜਿਹੜਾ ਤੂੰ ਅੱਜ ਦਿੱਤਾ ਰੋਜ਼ ਹੀ ਆਪਣੇ ਆਪ ਨੂੰ ਦੇ। ਰੋਜ਼ ਕਾਇਮ ਕਿਉਂ ਨਹੀਂ ਰਹਿੰਦਾ? ਮਰਿਆ ਪਿਆ ਰਹਿੰਦਾ ਹਰ ਵੇਲੇ, ਅੱਜ ਕਿਉਂ ਭੱਜਿਆ ਫਿਰਦਾ? ਬਸ ਕਾਇਮ ਕਰਨਾ ਹੁੰਦਾ ਹੈ।